हेलो दोस्तों, मैं है ਤੁਹਾਡਾ ਆਪਣਾ ਵੈਦ ਦਿਲਸ਼ਾਦ ਕਾਸਮੀ ਢਿੱਲੋਂ ਵਾਲੇ ਜ਼ਿਲ੍ਹਾ ਲੁਧਿਆਣਾ। ਅੱਜ ਆਪਾਂ ਗੱਲ ਕਰਾਂਗੇ ਖਾਂਸੀ ਦੀ। ਖਾਂਸੀ ਮੇਰੇ ਦੋਸਤੋ, ਚਾਹੇ ਬਲਗਮ ਵਾਲੀ ਹੋਵੇ, ਸੁੱਕੀ ਖਾਂਸੀ ਹੋਵੇ, ਜਿੱਦਾਂ ਦੀ ਮਰਜ਼ੀ ਖਾਂਸੀ ਹੋਵੇ, ਉਹਦੇ ਵਾਸਤੇ ਇੱਕ ਬੜਾ ਹੀ ਜ਼ਬਰਦਸਤ ਨੁਸਖਾ ਘਰੇਲੂ ਜਿਹੜਾ ਕਿ ਅਕਸਰ ਆਪਣੇ ਘਰਾਂ ਦੇ ਵਿੱਚ ਇਸਤੇਮਾਲ ਦੇ ਵਿੱਚ ਆਉਂਦਾ। ਜਦੋਂ ਆਪਾਂ ਕੋਈ ਖੀਰ ਵਗੈਰਾ, ਕੋਈ ਚਾਵਲ ਵਗੈਰਾ, ਕੋਈ ਹਲਵਾ ਵਗੈਰਾ ਬਣਾਉਂਦੇ ਹਾਂ ਤਾਂ ਇਹ ਚੀਜ਼ਾਂ ਉਹਨਾਂ ਦੇ ਵਿੱਚ ਵੀ ਇਸਤੇਮਾਲ ਹੁੰਦੀਆਂ ਨੇ। ਮੌਸਮ ਦੀ ਤਬਦੀਲੀ ਦੇ ਕਾਰਨ, ਜਿੱਦਾਂ ਠੰਡ ਹੋ ਗਈ ਜਾਂ ਗਰਮੀ ਹੋ ਗਈ, ਉਹਦੇ ਕਾਰਨ ਆਪਾਂ ਨੂੰ ਚੀਜ਼ਾਂ ਤਲੀਆਂ ਹੋਈਆਂ ਚੀਜ਼ਾਂ ਜਾਂ ਇੱਦਾਂ ਦੀਆਂ ਕੋਈ ਚੀਜ਼ਾਂ ਖਾਧੀਆਂ ਜਾਂਦੀਆਂ ਨੇ, ਜਿਹਦੇ ਕਾਰਨ ਆਪਾਂ ਨੂੰ ਖਾਂਸੀ ਹੋ ਜਾਂਦੀ ਹੈ। ਖਾਂਸੀ ਚਾਹੇ ਬੱਚੇ ਨੂੰ ਹੋਵੇ, ਚਾਹੇ ਵੱਡੇ ਨੂੰ ਹੋਵੇ, ਚਾਹੇ ਕਿਸੇ ਬਜ਼ੁਰਗ ਨੂੰ, ਜਿੰਨੀ ਮਰਜ਼ੀ ਉਮਰ ਵਾਲੇ ਨੂੰ ਹੋਵੇ, ਤਾਂ ਉਹਦੇ ਵਾਸਤੇ ਬੜਾ ਹੀ ਜ਼ਬਰਦਸਤ ਨੁਸਖਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਨੁਸਖਾ ਮੇਰੇ ਦੋਸਤੋ ਨੋਟ ਕਰ ਲਓ। ਸਰਦੀ ਤੁਹਾਨੂੰ ਬੜਾ ਕੰਮ ਦੇਗਾ। ਇਹ ਡਾਕਟਰਾਂ ਕੋਲ ਜਾਣ ਦੀ ਜ਼ਰੂਰਤ ਨਹੀਂ ਪੈਣੀ। ਬੜਾ ਹੀ ਜ਼ਬਰਦਸਤ ਨੁਸਖਾ। ਤਾਂ ਕੀ ਕਰਨਾ ਮੇਰੇ ਦੋਸਤੋ, ਆਪਾਂ ਨੇ 10 ਗਿਰੀ ਲੈ ਲੈਣੀਆਂ ਬਦਾਮ ਦੀਆਂ, 10 ਗਿਰੀਆਂ ਬਦਾਮ ਦੀਆਂ ਲੈ ਲੈਣੀਆਂ ਨੇ, ਔਰ 5 ਛੁਹਾਰੇ ਲੈ ਲੈਣੇ। ਤੇ ਨਾਲ ਹੀ ਆਪਾਂ ਨੇ ਗੁੜ ਦੇ ਨਾਲ ਹੀ ਛੁਹਾਰੇ ਦੇ ਨਾਲ ਗੁੜ ਲੈ ਲੈਣਾ, 2 ਡਲੀਆਂ ਛੋਟੀਆਂ ਛੋਟੀਆਂ ਜਿਹੀਆਂ। ਔਰ ਗੁੜ ਦੋਸਤੋ ਆਪਾਂ ਨੇ ਲੈਣਾ ਵੀ ਜਿਹੜਾ ਦੇਖਣ ਦੇ ਵਿੱਚ ਬਿਲਕੁਲ ਆਪਾਂ ਨੂੰ ਇਦਾਂ ਲੱਗੇ ਵੀ ਵਧੀਆ ਨਹੀਂ ਹੈਗਾ, ਬਲੈਕ ਜਿਹਾ ਗੁੜ ਹੋਵੇ। ਤਾਂ ਇਹ ਤਿੰਨੇ ਚੀਜ਼ਾਂ ਨੂੰ ਆਪਾਂ ਨੇ ਕਿਸੇ ਵੀ ਚੀਜ਼ ਦੇ ਵਿੱਚ, ਮਾਮਦਸਤੇ ਵਗੈਰਾ ਦੇ ਵਿੱਚ, ਕੁੰਡੀ ਦੇ ਵਿੱਚ ਪਾ ਕੇ ਕੁੱਟ ਲੈਣਾ। ਕੁੱਟ ਕੇ ਤਿੰਨੇ ਚੀਜ਼ਾਂ ਨੂੰ ਆਪਾਂ ਨੇ 1 ਗਲਾਸ ਜਾਂ 1.5 ਜਾਂ 2 ਗਲਾਸਾਂ ਦੇ ਵਿੱਚ ਪਾਣੀ ਦੇ ਵਿੱਚ ਪਾ ਕੇ ਆਪਾਂ ਨੇ ਇਹਨੂੰ ਇੰਨਾ ਪਕਾਉਣਾ ਕਿ 1 ਗਲਾਸ ਬਾਕੀ ਰਹਿ ਜਾਵੇ। ਤਾਂ ਰਾਤ ਨੂੰ ਪੈਣ ਲੱਗੇ ਮੇਰੇ ਦੋਸਤੋ, ਜੇ ਕੋਈ ਵੱਡਾ ਹੈ ਬੰਦਾ, ਜਿਸ ਤਰ੍ਹਾਂ ਕਿ 20 ਸਾਲ ਤੋਂ ਉੱਪਰ, 10-15 ਸਾਲ ਤੋਂ ਉੱਪਰ ਵਾਲਾ, ਤਾਂ ਉਹਨੂੰ ਅੱਧਾ ਗਲਾਸ ਆਪਾਂ ਇਹ ਪਾ ਸਕਦੇ ਹਾਂ। ਇਹਦਾ ਕੋਈ ਨੁਕਸਾਨ ਨਹੀਂ। ਪਹਿਲੇ ਦਿਨ ਤੋਂ ਹੀ ਖਾਂਸੀ ਖਤਮ ਹੋ ਜਾਣੀ ਹੈ, ਚਾਹੇ ਸੁੱਕੀ ਖਾਂਸੀ ਹੋਵੇ, ਚਾਹੇ ਹੋਵੇ ਆਪਾਂ ਨੂੰ ਬਲਗਮੀ ਖਾਂਸੀ। ਠੀਕ ਹੈ ਜੀ, ਪਹਿਲੇ ਦਿਨ ਤੋਂ ਹੀ ਖਾਂਸੀ ਬਿਲਕੁਲ ਖਤਮ ਹੋ ਜਾਣੀ ਹੈ। ਇਸ ਕਰਕੇ ਮੇਰੇ ਦੋਸਤੋ, ਇਹ ਜਿਹੜੀਆਂ ਵੀਡੀਓ ਤੁਹਾਡੇ ਸਾਹਮਣੇ ਬਣਾਉਂਦੇ ਆ, ਤਾਂ ਇਸ ਨੂੰ ਲਾਈਕ ਔਰ ਜ਼ਰੂਰ ਸ਼ੇਅਰ ਕਰਦਿਆ ਕਰੋ, ਕਿਉਂਕਿ ਕਿਸੇ ਦਾ ਅਗਰ ਭਲਾ ਹੋ ਸਕੇ ਤਾਂ ਆਪਣਾ ਕੁਛ ਨਹੀਂ ਜਾਣਾ। तो ठीक है मेरे दोस्तों, अज वास्ते सत श्री अकाल, आदाब, अस्सलाम वालेकुम।